ਸ਼ਾਸਤਰੀ ਪੱਧਰ ਤੇ ਵੱਖਰੀ ਪਹਿਚਾਣ ਬਣ ਜਾਂਦੀ ਹੈ ਉਸ ਗੇਮ ਦੀ। ਸੋ ਇਹ ਵੀ ਬੜੀ ਵਧੀਆ ਗੱਲ ਹੈ ਕਿ ਓਲੰਪਿਕ ਕਮੇਟੀ ਨੇ ਕਬੱਡੀ ਨੂੰ ਵੀ ਟੀਮਾਂ ਨਾਲ ਜਨਮ ਲੈ ਕੇ ਚੰਗੇ ਕੋਚਾਂ ਤੋਂ ਲੈ ਕੇ ਸਿੱਖਿਆ ਖਾ ਕੇ ਚੰਗੀਆਂ ਖੁਰਾਕਾਂ ਚੰਗੇ ਵਿਚਾਰਾਂ ਦੇ ਧਾਰਨੀ ਹੋਣ ਤੋਂ ਬਾਅਦ ਚੰਗੇ ਖਿਡਾਰੀ ਬਣੇ ਨੇ। ਸੋ ਮਾਸਟਰ ਜੀ ਹੋਰੀ ਗੁਰਬਚਨ ਜੀ ਜੋ ਕਲੱਬ ਦੇ ਪ੍ਰਧਾਨ ਨੇ ਲੈ ਕੇ ਜਾ ਰਹੇ ਨੇ ਇਹਨਾਂ ਨਾਲ ਦੀ ਮੁਸ਼ਕਿਲ ਦੀ ਗੱਲ ਕਰੀਏ ਮਨਿੰਦਰ ਕਿਸ਼ਨ ਭਰਵਾਲੇ ਦੀ ਗੱਲ ਕਰੀਏ ਔਰ ਭੂਰੇ ਦੀ ਵੁੱਡਣ ਪ੍ਰੀਏ ਦੀ ਗੱਲ ਕਰੀਏ ਜੋ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਨਾਲ ਸਤਿਕਾਰ ਜੋ ਕੋਚਾਂ ਨੇ ਤਿਆਰ ਕੀਤੇ ਵੈਦਵਾਨ ਅਕੈਡਮੀ ਮੌਲੀ ਵੈਦਵਾਨ ਨੇੜੇ ਜ਼ਿਲ੍ਹਾ ਮੋਹਾਲੀ ਕਈ ਖੇਡ ਮੇਲੇ ਦੇ ਪਿੰਡਾਂ ਦੇ ਵਿੱਚ ਕਰਵਾਉਣ ਦੇ ਵਿੱਚ ਵੱਡਾ ਉਪਰਾਲਾ ਕੀਤਾ ਹੈ। ਸੋ ਅੱਜ ਦੇ ਖੇਡ ਮੇਲੇ 'ਚ ਵੀ ਮਾਸਟਰ ਜੀ ਉਹਨਾਂ ਨੇ ਗੁਰਬਚਨ ਜੀ ਨੂੰ ਪੂਰਾ ਭਰੋਸਾ ਦਿੱਤਾ ਕਿ ਤੁਸੀਂ ਘਬਰਾਉਣਾ ਨਹੀਂ ਬੇਸ਼ੱਕ ਤੁਹਾਡੇ ਇਲਾਕੇ 'ਚ ਟੀਮਾਂ ਨਹੀਂ ਹੈਗੀਆਂ ਅਸੀਂ ਪੰਜਾਬ ਰਾਊਂਡ ਸਟੇਜ 'ਤੇ ਬੈਠੀਆਂ ਮਾਣਯੋਗ ਸ਼ਖਸੀਅਤਾਂ ਔਰ ਦਰਸ਼ਕਾਂ ਦਾ ਵਾਧਾ ਹੋਇਆ ਹੌਲੀ ਹੌਲੀ ਵੱਡਾ ਇਕੱਠ ਅਕੈਡਮੀਆਂ ਦੇ ਚੱਲਦੇ ਮੁਕਾਬਲੇ ਜਦੋਂ ਹੋਣਗੇ ਤਾਂ ਵੱਖਰਾ ਹੀ ਆਨੰਦ ਇਸ ਖੇਡ ਮੇਲੇ ਦੇ ਵਿੱਚ ਭਰਿਆ ਜਾਣਾ ਹੈ। ਇੱਕ ਫੋਟੋ ਇਹਨਾਂ ਖਿਡਾਰੀਆਂ ਦੇ ਨਾਲ ਖਿੱਚੀ ਗਈ ਹੈ ਕੀਰਤਪੁਰ ਬਸ ਬਸੋਲੇ ਦਾ ਇਹ ਇੱਕ ਵੱਡੀ ਔਰ ਉੱਧਰ ਚਿੱਟੀ ਨੀਕਰ ਦੇ ਇਸ ਜਵਾਨ ਨੂੰ ਕਰਦਾ ਹੋਇਆ ਮਨਦੀਪ ਟੱਚ ਦੇ ਅੰਕ ਆਪਣੀ ਟੀਮ ਦੇ ਸੀ ਕਿ ਗੋਲ ਜਿਹਾ ਦਾਇਰਾ ਦੋ ਵਿੱਚ ਹੰਦੇ ਨੇ ਦਿਸਦੇ ਚੜ ਜਾਂਦਾ ਚਾਹ ਜਦੋਂ ਖਿਡਾਰੀ ਵਿੱਚ ਦਿਸਦੇ ਸੱਦ ਕੇ ਮੈਂ ਜਾਮਾ ਜੀ ਨੇ ਕਾਢੀ ਦੀ ਕੱਢੀ ਖੇਡਣੀ ਕਬੱਡੀ ਬਈ ਖੇਡਣੀ ਕਬੱਡੀ। ਉੱਧਰ ਫੌਜੀ ਨੀਕਰ ਦੇ ਵਿੱਚ ਛੱਟ ਪਾਇਆ ਸਰੀਰ ਉਹਦੇ ਸਾਹਮਣੇ ਜਿਹੇ ਰੰਗ ਦੇ ਸਿਆ
ਸਦਕੇ ਜਾਵਾਂ ਮੈਂ ਅਮਨ ਕਹੇ ਸਦਾ ਇਹਨਾਂ ਤੋਂ ਰੱਬਾ ਸਦਕੇ ਜਾਵਾਂ ਮੈਂ
ਆਵੇਗਾ। ਦੂਜੇ ਪਾਸੇ ਭਗਤੀ ਅਮਨ ਪਟਿਆਲੇ ਜਿਹੜੇ ਨਾਲ ਸੰਬੰਧ ਰੱਖਦਾ ਮੁੰਡਾ ਗੁਰਮੁਖ ਮਾਜਰੇ ਵਾਲਾ ਰੇਜਾ ਪਾਵੇਗਾ ਹਨੂਮਾਨ ਅਕੈਡਮੀ ਬਾਬਾ ਹਨੂਮਾਨ ਜੀ ਅਕੈਡਮੀ ਗਡਾਣੇ ਦੇ ਵੱਲੋਂ। ਸੋ ਦੋਵੇਂ ਟੀਮਾਂ ਦੇ ਖਿਡਾਰੀ ਬਿਲਕੁਲ ਤਿਆਰੀ ਦੇ ਵਿੱਚ ਨੇ, ਉੱਧਰ ਅੱਡੀਆਂ ਪਾਵੇਗਾ। ਸੋ ਪਹਿਲੇ ਮੁਕਾਬਲੇ ਦੀਆਂ ਟੀਮਾਂ ਮੈਦਾਨ ਦੇ ਵਿੱਚ, ਅਕੈਡਮੀ ਰਾਣਾ ਸਾਹਿਬ ਵੱਲੋਂ ਪਹਿਲੀ ਕਬੱਡੀ ਪੈ ਚੁੱਕੀ ਆ। ਉੱਧਰ ਚਾਰਾਂ ਦੀ ਘੁੰਮਦੀ ਚੈਨ ਦੇ ਵਿੱਚੋਂ ਕਰਦਾ ਹੋਇਆ ਅਵਤਾਰ ਨੂੰ ਟੱਚ ਤੇ ਪਹਿਲਾ ਡੇਢ ਅੰਕ ਜ਼ੋਰਦਾਰ ਤਾੜੀਆਂ ਮਾਰ ਕੇ ਰਾਣਾ ਸਾਹਿਬ ਅਕੈਡਮੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਚੱਲ ਵੀ ਜਵਾਨਾ ਪਾਪ ਕਬੱਡੀ, ਔਰ ਦੂਜੇ ਪਾਸੇ ਤੋਂ ਫਿਰ ਕਾਲੀ ਨੀਕਰ ਦੇ ਵਿੱਚ ਇਹ ਜਗਤਾਰ ਸਿੰਘ ਦੇ ਚਾਰੇ ਖਿਡਾਰੀਆਂ ਨੂੰ ਟੱਚ ਕਰਨ ਦੀ ਕਰਦਾ ਹੋਇਆ ਕੋਸ਼ਿਸ਼। ਇਹ ਹੈ ਜੀ ਹਰਜੀਤ ਕਬੱਡੀ ਪਾਉਂਦਾ ਹੋਇਆ ਦੋ ਨੰਬਰ ਤੇ ਕਰਦਾ ਹੋਇਆ ਟੱਚ ਫਿੰਦਰ ਖੁਡਾਲੀ ਸ਼ੇਰ ਵਾਲੇ ਨੂੰ ਤੇ ਅੰਕ ਆਏ ਜਵਾਨ ਨੇ ਆਪਣੀ ਟੀਮ ਦੇ ਹਿੱਸ। ਕਬੱਡੀ ਸਰਦਾਰ ਸੁਖਦੇਵ ਸਿੰਘ ਦਾ ਸਪੁੱਤਰ ਬੁੱਗਾ ਪਾਉਂਦਾ ਕਬੱਡੀ, ਮਨਾਣਾ ਪਿੰਡ ਬਿਲਕੁਲ ਮੋਹਾਲੀ ਜ਼ਿਲ੍ਹੇ 'ਚ ਪੈਂਦਾ ਪਿੰਡ ਜਵਾਨ ਦਾ ਬੜੌਂਗੀ ਦੇ ਕੋਲ, ਪਿਛਲੇ ਸਾਲ ਕਨੇਡਾ ਖੇਡਿਆ ਜਵਾਨ, ਝਕਾ ਕੇ ਸਰੀਰ ਪਾਉਂਦਾ ਕਬੱਡੀ। ਉਰਲੇ ਪਾਸੇ ਪਿਲੀ ਨੀਕਰ ਦੇ ਵਿੱਚ ਕਰਦਾ ਹੋਇਆ ਟੱਚ ਹੈ ਇਸ ਖਿਡਾਰੀ ਸੁੱਖੀ ਨੂੰ ਤੇ ਪੁਆਇੰਟ ਬੁੱਗਾ ਆਪਣੀ ਟੀਮ ਦੇ ਹਿੱਸੇ। ਇਹ ਮੁੰਡਾ ਗੁਰਮੁਖ ਹੈ, ਕੁਛ ਸਮਾਂ ਭਰਵਾਨੀ ਵੀ ਕੀਤੀ ਆ। ਅੱਜ ਕੱਲ੍ਹ ਮਾਸਟਰ ਭਵਿੰਦਰ ਸਿੰਘ ਜੀ ਮਾਸਟਰ ਜੀ ਦੇ ਕੋਲ ਕਬੱਡੀ ਦੇ ਗੁਰ ਸਿੱਖ ਰਿਹਾ ਪਿੰਡ ਹੈ ਮਾਜਰਾ ਨਾਲ ਹੀ ਬਲਾਕ ਮਾਜਰੀ ਦੇ ਕੋਲ ਪੈਂਦਾ ਪਿੰਡ, ਬੜੇ ਵਧੀਆ ਅੰਦਾਜ਼ ਦੇ ਵਿੱਚ ਪੈਂਦੀ ਕਬੱਡੀ। ਦੂਜੇ ਪਾਸੇ ਦਨਾਲੀ, ਇਹ ਆ ਜੀ ਦਨਾਲੀ ਮਲੇਰਕੋਟਲੇ ਕੋਲ ਪੈਂਦਾ ਪਿੰਡ ਇਸ ਜਵਾਨ ਦਾ ਮਕੰਦਪੁਰੀਆ ਦਨਾਲੀ। ਪਿਛਲੇ ਸੀਜ਼ਨ ਦੇ ਵਿੱਚ ਕੈਨੇਡਾ ਦੀ ਧਰਤੀ ਤੇ ਵੀ ਲਾਏ ਨੇ ਜੱਫੇ, ਅੰਕ ਰਾਣਾ ਸਾਹਿਬ ਅਕੈਡਮੀ ਦੇ ਹਿੱਸੇ ਦੇ ਵੀ ਜੋੜਦਾ ਹੋਇਆ ਕਿ ਮੁੰਡੇ ਖੇਡਣ ਕਬੱਡੀ, ਖੇਡਣ ਵਿੱਚ ਖੜੇ ਦੇ ਆ ਕੇ ਚਿਹਰੇ ਦੱਸਦੇ ਜਵਾਨਾਂ ਦੇ, ਰੱਖਦੇ ਸਰੀਰਾਂ ਨੂੰ ਬਣਾ ਕੇ ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜਿਓਂ ਆ ਕੇ ਸਿੰਘ ਫਸ ਕੇ ਖੁੱਡੀਆਂ ਦੇ ਮਿੱਤਰਾਂ ਵਹਿ ਜਾ ਗੋਡੀ ਲਾ ਕੇ। ਸੋ ਵੇਖੋ ਗੋਡੀ ਲਾ ਕੇ ਵੇਖਣ ਜੋਗੀਆਂ ਕਬੱਡੀਆਂ। ਉੱਧਰ ਲਾਲ ਨੀਕਰ ਦੇ ਵਿੱਚ ਇਹ ਰਾਣਾ ਸਾਹਿਬ ਅਕੈਡਮੀ ਦਾ ਧਾਵੀ ਬੋਲਦਾ ਹੋਇਆ ਧਾਵਾ ਜੱਸਾ ਭੜੀ ਪਿੰਡ ਜਵਾਨ ਦਾ, ਜਦੋਂ ਉੱਚੇ ਪਿੰਡ ਤੇ ਆਪਾਂ ਖੰਨੇ ਵੱਲ ਨੂੰ ਜਾਈਏ ਭੜੀ ਪਿੰਡ ਜਵਾਨ ਜੱਸਾ ਭੜੀ ਵਾਲਾ ਪਾਉਂਦਾ ਕਬੱਡੀ ਤੇ ਜਬਰ ਟੱਚ ਦੇ ਨਾਲ ਸੁੱਖੀ ਜੀ ਵੱਲੋਂ ਪੁਆਇੰਟ ਆਇਆ ਇਸ ਖਿਡਾਰੀ ਦੇ ਹਿੱਸੇ ਦੇ ਵਿੱਚ। ਇਹ ਹੈ ਜੀ ਅਮਨ, ਇੱਧਰ ਅਮਨ ਦੀ ਪਈ ਕਬੱਡੀ। ਇਹ ਹੈ ਜੀ ਅਮਨ ਪਟਿਆਲੇ ਦੇ ਵਿੱਚ ਬੋਲੜੀ ਪਿੰਡ ਜਵਾਨ ਦਾ, ਜਿਹੜਾ ਪਟਿਆਲੇ 'ਚ ਪੈਂਦਾ ਪਿੰਡ, ਔਰ ਜੱਫਾ ਪੈ ਚੁੱਕਿਆ ਉੱਧਰ ਖੁੱਡਾ ਮੈਂ ਵੇਖ ਰਿਹਾ। ਫਿਰ ਉੱਧਰ ਖੁੰਡੀਆਂ ਦੇ ਸਿੰਘ ਫਸਣ ਵਾਲੀ ਗੱਲ। ਉੱਧਰ ਦੂਜੇ ਪਾਸੇ ਤੋਂ ਸੰਜੂ ਪਿੰਡ ਹੈ ਮੌਜਪੁਰ, ਬਿਲਕੁਲ ਭਾਗੋ ਮਾਜਰਾ ਸੁਹਾਣੇ ਦੇ ਕੋਲ ਵਸਿਆ ਨਗਰ ਮੌਜਪੁਰ ਵਾਲਾ ਸੰਜੂ, ਅੰਕ ਆਪਣੀ ਟੀਮ ਰਾਣਾ ਸਾਹਿਬ ਦੀ ਲੱਗਦਾ ਮੈਦਾਨਾਂ ਵਿੱਚ ਆ ਕੇ ਜਦੋਂ ਜੱਫੇ ਜੁੜਦੇ ਬਗਾਨੇ ਪਤਾ ਨਾਲ ਮਿੱਤਰੋ ਕਿ ਆਪਣੇ ਸਰੀਰਾਂ ਵਾਜੋਂ ਹਾਣੀਆਂ ਕਿਸੇ ਨੇ ਨਾ ਲੱਗੀਆਂ ਪਗਾਉਣੀਆਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਖਾਧੀਆਂ ਖੁਰਾਕਾਂ ਕਮਾਉਣੀਆਂ। ਉੱਧਰ ਲਾਲਾ ਪਿੰਡ ਹੈ ਸੈਦਪੁਰ ਲਾਂਡਰਾਂ ਦੇ ਕੋਲ ਵਸਿਆ ਨਗਰ ਗੁੰਮੀ, ਨੀਲੀ ਨੀਕਰ 'ਚ ਫੜਦਾ ਹੋਇਆ ਪਰ ਨਹੀਂ ਅੰਕ ਐਸ ਖਿਡਾਰੀ ਲਾਲਾ ਸੈਦਪੁਰੀਆ, ਪਿਛਲੇ ਸੀਜ਼ਨ 'ਚ ਕਨੇਡਾ ਦੇ ਲੱਗੇ ਟੂਰ, ਅੰਕ ਆਪਣੀ ਟੀਮ ਦੇ ਹਿੱਸੇ। ਉੱਧਰ ਨਵਾਂ ਜਿਹਾ ਮੁੰਡਾ ਦੂਜੇ ਪਾਸੇ ਤੋਂ ਮੈਂ ਫਿਰ ਦੇਖ ਰਿਹਾ ਕੌਡੀ ਪਾਉਂਦਾ ਹੋਇਆ, ਝੁਕਾ ਕੇ ਸਰੀਰ ਪੈਂਦੀ ਫਿਰ ਇਸ ਖਿਡਾਰੀ ਦੀ ਕਬੱਡੀ, ਔਰ ਦੂਜੇ ਪਾਸੇ ਤੋਂ ਬਿੱਲਾ ਖੁਡਾਰੀ ਸ਼ੇਰ ਵਾਲਾ ਲੱਕ ਨੂੰ ਰਵੇਸਾ ਪਾਸਦਾ ਲਿਫਟ ਗਿਆ ਅਮਰਵੇਦ ਦੀ ਤਰ੍ਹਾਂ ਪੁਆਇੰਟ ਬਿੱਲਾ, ਅੰਕ ਆਪਣੀ ਟੀਮ ਦੇ ਹਿੱਸੇ। ਇਹ ਹੈ ਜੀ ਸੁੱਖਾ ਖਡੂਰ ਵਾਲਾ, ਸੁੱਖਾ ਖਡੂਰ ਮੋਗੇ ਜ਼ਿਲ੍ਹੇ 'ਚ ਪੈਂਦਾ ਪਿੰਡ 'ਚ ਤਾਂ ਇੱਕ ਹਡੂਰ ਵਰਲਡ ਕੱਪ ਖੇਡਿਆ ਨਰਪੈ ਤੇ ਨਾਨਕ ਤਿੰਨੇ ਵੀਰ ਉਸੇ ਪਿੰਡ ਦਾ, ਜੱਪਰ ਸੁੱਖਾ ਹਡੂਰ ਵਾਲਾ ਉੱਧਰ ਨਵੇਂ ਜੇ ਮੁੰਡੇ ਨੂੰ ਕਰਦਾ ਹੋਇਆ ਟੱਚ। ਉੱਧਰ ਇਸ ਮੁੰਡੇ ਵੱਲੋਂ ਫਿਰ ਲੱਗ ਗਿਆ ਜੱਫਾ ਤੇ ਅੰਕ ਇਸ ਖਿਡਾਰੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਚੱਲ ਵੀ ਪਿੰਡਾਸਿਆਂ ਪਾਪ ਕਬੱਡੀ। ਸੋ ਸ਼੍ਰੀ ਬਾਬਾ ਹਨੂੰਮਾਨ ਜੀ ਅਕੈਡਮੀ ਗਡਾਣੇ ਜਿਹਾਂ ਦੇ ਕੋਚ ਮਾਸਟਰ ਜੀ ਭਵਿੰਦਰ ਸਿੰਘ ਜੀ ਹੁੰਦੇ ਔਰ ਉਸ ਪਿੰਡ ਦੇ ਵਿੱਚ ਪੜ੍ਹਾਉਂਦੇ ਨੇ, ਉਹਨਾਂ ਦੀ ਟੀਮ ਦੇ ਇਸ ਖਿਡਾਰੀ ਪਿੰਡੇ ਦੀ ਅਗਲੀ ਕਬੱਡੀ ਪੈ ਚੁੱਕੀ ਆ। ਪਈ ਕਬੱਡੀ ਚਾਰਾਂ ਦੇ ਵਿੱਚੋਂ ਇੱਕ ਪਾਸੇ ਬਿੱਲਾ ਕੰਨੀ ਤੇ ਦੂਜੇ ਪਾਸੇ ਦਨਾਲੀ ਮਕੰਦਪੁਰ ਵਾਲਾ ਮਲੇਰਕੋਟਲੇ ਦੇ ਨੇੜੇ
जिला संगरूर दे विच पैंदा पिंड मकंदपुर अंग्रेज कनेडा की धरती से पिछले साल लाए दे जत्थे ते फिर राजकरारी पिंडे दे हिस्से दे विच गराना जिला मोहाली टीम दे हिस्से दे विच अंक जुड़दा होया। उधर सरदार सखदेव सिंह दा सपुत्र बुका मनाने वाला पिछले सीजन कनेडा की धरती से टोरंटो दे खेड मेलिया च वैनकूवर दे खेड मेलिया च खेडिया जवान पाउंदा कबड्डी अंक फिर बुका अपनी टीम के हिस्से दे विच जोड़दा होया। चल भी जवाना पा फिर कबड्डी उधरों हरजीत ने अगली कबड्डी पा दी है। ऊंचा लम्मा घबरू के ऊंचा लम्मा घबरू ऊंची लम्मी हेक फड़ी नहीं बाबो मूड़िया मैनू मुंडा लैण दे वेख वेखण जोगा कद वेखण वाला शरीर इस मुंडे हरजीत का और उसे पट्टी लगता होया मौजपुरिया संजू लांडा दे कोल पिंड मौजपुरा भागो माजरा मौजपुर पिंड सजवान का हिक से जोर नाल ढा के अंक अपनी और दूजे पास जत्ता भड़ी पिंड जवान का जो आप उच्चे पड़ते खंडे वाल जाइए खमाण वाली साइड पैंदा पिंड फतेहगढ़ जिले के जिससे भड़ी वाले ने अगली कबड्डी सत बाबा ईशस अकैडमी के वालों पा दी है मैदान के झुका के शरीर एक पासे अवतार ते दो नंबर से काला और परली कनी से अवतार पीड़ी नीकर च करता होया टच ते पॉइंट जस्सा भड़ी वाला अंक सत ईश अकैडमी राणा साहब के हिस्से के और दूजे पासे गुरमुख क्वांटर के करीब बॉडी वेट भरवानी भी की हम कबड्डी सिख रहा गुरमाटर जी हम कोल और माजरा पिंड बराक माजरी के नेड़े उधर दूजे पासे तो फिर मैं वेख रहा बिल्ला दे नाल दूसरा मुंडा फिर खुडाली शेरवा बिल्ला बिंदर उधर मैं वेख रहा शेरू पिंड धरावी जवान का मणि ने पिंड राजमपुर करारी शेरू अंक अपनी टीम फिर राणा साहब के हिस्से के जोड़ता हुआ। चल भी साहब प्रिय लाला साहब पा फिर कबड्डी और नानके पिंड जवान के खुडाली शेर पिंड नानके ने रघवीर सिंह गीरा मामा जी लगते ने उन्होंने भाणजा फिर मैं वेख रहा चिट्टी नीकर च पाउंदा कबड्डी अवतार नूं करदा होया टच ते अंक अपनी टीम दे इत्थे। चल भी जवाना पा फिर अमन बोलड़ी पिंड जवान का जिहड़ा पटियाले दे विच पाउंदा कबड्डी चुका के शरीर एक पासे दुनाली ते दूजे पासे मैं वेखिया बिल्ला खुडाली शेर वाला चारा की घूमती चैन पई कबड्डी और चारा के विचों देखदे किहड़े मुंडे दे नाल करदा टच लगदा फिर जफा और दो नंबर से फिर शेरू धनौली वाला पाली धनौली के पिंड लाजो पर अंक इस खिलाड़ी के हिस्से के लो जी पानी की ब्रेक हुई है। मुकाबला शंकरापुरी अकैडमी फोर